ਗੁਰੂ ਰੂਪ ਸਾਹਿਬ ਸੰਗਤ ਜੀ ਫਤਿਹ ਪ੍ਰਵਾਨ ਕਰਨੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਕੌਮ ਦੇ ਮਹਾਨ ਯੋਧੇ ਬਾਈ ਦੀਪ ਸਿੱਧੂ ਦੀ ਯਾਦ ਦੇ ਵਿੱਚ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਇਕੱਠੇ ਹੋਏ ਹਾਂ। ਮੌਤ ਹਰੇਕ ਇਨਸਾਨ ਨੂੰ ਆਉਣੀ ਹੈ, ਲੇਕਿਨ ਜਿਹੜੇ ਇਨਸਾਨ ਇਸ ਸੰਸਾਰ ਦੇ ਵਿੱਚ ਆ ਕੇ ਸਮਾਜ ਦੀ ਖਾਤਰ, ਕੌਮ ਦੀ ਖਾਤਰ ਕੁਛ ਕਰਕੇ ਚਲੇ ਜਾਂਦੇ ਨੇ, ਅਜਿਹੇ ਇਨਸਾਨਾਂ ਨੂੰ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਵੀ ਬੜੇ ਸਤਿਕਾਰ ਨਾਲ ਯਾਦ ਕੀਤਾ ਜਾਂਦਾ ਹੈ। ਜਿਵੇਂ ਅੱਜ ਅਸੀਂ ਸਾਰੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਦੀਪ ਸਿੱਧੂ ਨੂੰ ਯਾਦ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਨਾਲ ਦੀਪ ਸਿੱਧੂ ਦੇ ਜੀਵਨ ਦੇ ਬਾਰੇ ਦੱਸਿਆ। ਆਪਾਂ ਵੀ ਜਾਣਦੇ ਹਾਂ ਕਿ ਉਸ ਨੌਜਵਾਨ ਕੋਲ ਵਧੀਆ ਭਵਿੱਖ ਸੀ, ਆਪਣਾ ਵਧੀਆ ਫਿਲਮਾਂ ਦੇ ਵਿੱਚ ਕੰਮ ਕਰ ਰਿਹਾ ਸੀ, ਵਧੀਆ ਲਾਅ ਫਰਮ ਚਲਾ ਰਿਹਾ ਸੀ, ਲੇਕਿਨ ਉਹਨੇ ਸਾਰਾ ਸੁੱਖ ਸਹੂਲਤਾਂ ਤਿਆਗ ਕੇ ਉਸਨੇ ਚੁਣਿਆ ਪੰਜਾਬ ਨੂੰ, ਪੰਥਕ ਮਸਲਿਆਂ ਨੂੰ, ਕਿਸਾਨੀ ਮਸਲਿਆਂ ਨੂੰ, ਕਿਉਂਕਿ ਉਸ ਸਮੇਂ ਜਿਹੜੇ ਤਿੰਨ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਵੱਲੋਂ ਬਣਾਏ ਗਏ ਸੀ, ਉਹਨਾਂ ਦੇ ਖਿਲਾਫ ਬਹੁਤ ਵੱਡਾ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਸੀ। ਉਸ ਅੰਦੋਲਨ ਨੂੰ ਕਾਮਯਾਬ ਕਰਨ ਦੇ ਵਿੱਚ ਪੰਜਾਬ ਦੇ ਹਰ ਵਰਗ ਦਾ ਬਹੁਤ ਵੱਡਾ ਯੋਗਦਾਨ ਰਿਹਾ। ਮਸਲਾ ਚਾਹੇ ਕਿਸਾਨੀ ਦਾ ਸੀ, ਲੇਕਿਨ ਸਿੱਖ ਪੰਥ ਨੇ ਹੋਰ ਵੀ ਹਰ ਵਰਗ ਦੇ, ਚਾਹੇ ਕੋਈ ਕਿਸੇ ਵੀ ਕਾਰੋਬਾਰ ਨਾਲ ਜੁੜਿਆ ਹੋਇਆ, ਸਾਰਿਆਂ ਨੇ ਇਸ ਅੰਦੋਲਨ ਦੇ ਵਿੱਚ ਬਹੁਤ ਵੱਡਾ ਸਾਥ ਦਿੱਤਾ ਅਤੇ ਉਹਦੇ ਵਿੱਚ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਹੋਈ। ਦੀਪ ਸਿੱਧੂ ਦਾ ਸਮੇਂ ਤੋਂ ਪਹਿਲਾਂ ਚਲੇ ਜਾਣਾ ਪਰਿਵਾਰ ਦੇ ਲਈ ਨਹੀਂ, ਪੰਜਾਬ ਦੇ ਲਈ, ਕੌਮ ਦੇ ਲਈ, ਸਾਡੇ ਸਾਰਿਆਂ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਸਮਾਜ ਦੇ ਇਸ ਮੌਕੇ ਤੇ ਦੀਪ ਸਿੱਧੂ ਨੂੰ ਯਾਦ ਕਰਦੇ ਹਾਂ, ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹਾਂ ਪਰਿਵਾਰ ਵੱਲੋਂ, ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਯਾਦਗਾਰ ਦੀਪ ਸਿੱਧੂ ਯਾਦ ਬਣਾਈ ਜਾ ਰਹੀ ਹੈ ਸਥਾਨ ਤੇ, ਜਿੱਥੇ ਸਿੱਖ ਲਾਇਬ੍ਰੇਰੀ ਬਣਾਈ ਜਾਣੀ ਆ, ਹੋਸਪਿਟਲ ਬਣਾਇਆ ਜਾਣਾ, ਬਲੱਡ ਬੈਂਕ ਬਣਨੀ ਆ, ਸੋ ਬਹੁਤ ਚੰਗਾ ਉਪਰਾਲਾ। ਸੋ ਇਹਦੇ ਵਿੱਚ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕਦਾ ਸੀ ਯੋਗਦਾਨ ਪਾਈਏ। ਮੈਂ ਆਪਣੇ ਵੱਲੋਂ ਵੀ ਵਿਸ਼ਵਾਸ ਦਵਾਉਣਾ ਕਿ ਇਸ ਯਾਦਗਾਰ ਦੇ ਵਿੱਚ ਜੋ ਵੀ ਪਰਿਵਾਰ ਵੱਲੋਂ ਹੁਕਮ ਹੋਊਗਾ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਊਗਾ। ਜੇ ਗੱਲ ਕਰੀਏ ਅੱਜ ਅਸੀਂ ਪੰਜਾਬ ਦੇ ਮਸਲਿਆਂ ਦੀ, ਮੈਂ ਜ਼ਿਆਦਾ ਪਿੱਛੇ ਨਹੀਂ ਜਾਣਾ, ਸਮਾਂ ਇਜਾਜ਼ਤ ਨਹੀਂ ਦਿੰਦਾ। ਪਿਛਲੇ ਜੇ 80-90 ਸਾਲਾਂ ਦੀ ਗੱਲ ਕਰ ਲਈਏ, 100 ਸਾਲਾਂ ਦੀ ਗੱਲ ਕਰ ਲਈਏ, ਸਾਡੀ ਜਿਹੜੀ ਸਿੱਖ ਕੌਮ ਦੀ ਆਬਾਦੀ 2%, ਲੇਕਿਨ ਦੇਸ਼ ਨੂੰ ਯਾਦ ਕਰਾਉਣ ਦੇ ਲਈ 80% ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ। ਚਾਹੇ ਫਾਂਸੀ ਤੇ ਚੜ੍ਹਨਾ ਪਿਆ, ਚਾਹੇ ਕਾਲੇ ਪਾਣੀ ਜਾਣਾ ਪਿਆ, ਚਾਹੇ ਬਹੁਤ ਸਾਰੇ ਅੰਦੋਲਨ ਹੋਏ, ਗ੍ਰਿਫਤਾਰੀਆਂ ਦਿੱਤੀਆਂ, ਉਹਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਲੇਕਿਨ ਮੁਲਕ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਡਾ ਜਿਹੜਾ ਇਨਾਮ ਕੀ ਮਿਲਿਆ ਸਾਨੂੰ ਕਿ ਸਾਡਾ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ, ਲਹਿੰਦਾ ਤੇ ਚੜ੍ਹਦਾ ਪੰਜਾਬ। ਬਹੁਤ ਵੱਡਾ ਪੰਜਾਬ ਦਾ ਉਜਾੜਾ ਹੋਇਆ, ਖਾਸ ਤੌਰ 'ਤੇ ਸਾਡੇ ਕਿਸਾਨਾਂ ਦਾ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਕਿਸਾਨ ਸੀ, ਉਹਨਾਂ ਨੂੰ ਆਪਣੇ ਘਰ ਬਾਰ ਛੱਡ ਕੇ ਇੱਧਰ ਆਉਣਾ ਪਿਆ, ਬਹੁਤ ਸਾਰੇ ਲੋਕਾਂ ਦਾ ਕਤਲੇਆਮ ਹੋਇਆ। ਅਤੇ ਉਸ ਤੋਂ ਬਾਅਦ ਸਾਨੂੰ ਇਨਾਮ ਮਿਲਿਆ ਅਗਲਾ, ਸਿੱਖ ਇੱਕ ਜ਼ਰਾਈਮ ਪੇਸ਼ਾ ਕੌਮ ਨੇ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਸਾਡੀ ਜਿਹੜੀ ਕੇਂਦਰ ਸਰਕਾਰ ਨਾਲ ਜਿਹੜੀ ਲੜਾਈ ਚੱਲ ਰਹੀ ਆ ਕਿ ਉਸ ਸਮੇਂ ਸਾਡੇ ਆਗੂਆਂ ਨਾਲ ਵਾਅਦੇ ਕੀਤੇ ਗਏ ਸੀ ਕੇਂਦਰ ਦੀਆਂ ਸਰਕਾਰਾਂ ਵੱਲੋਂ ਕਿ ਸਿੱਖਾਂ ਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਉਹ ਆਪਣਾ ਚਾਹ ਲੜ ਪੂਰਾ ਕਰ ਸਕਣਗੇ। ਲੇਕਿਨ ਅੱਜ ਤਕਰੀਬਨ 70 ਸਾਲ ਤੋਂ ਵੱਧ ਸਮਾਂ ਹੋ ਗਿਆ, ਅੱਜ ਚਾਹੇ ਚੰਡੀਗੜ੍ਹ ਦਾ ਮਸਲਾ,
चाहे पानिया का मसला चाहे पंजाबी बोलते इलाकों का मसला वो मसले अज अज तक हल नहीं हो सके हुण साडे जिहड़े होर मसले उहदे विच शामिल हो गए ने बंदी सिंघां दी रिहाई का मसला वा जिहड़ा अज साडे लई सिख कौम दे लई सब तो वड्डा वह सिंह जिहड़े अपनियां सजावां पूरियां कर चुके ने सो उहनां नूं रिहा करना बणदा अज किसानी मुद्दे ने जिहड़े जिहड़ा एडा संघर्ष करके असीं तीन काले कानून वापस कराए लेकिन वो जिहड़े वादे उस समय केंद्र दी सरकार ने कीते सी अज तक पूरे नहीं कीते गए सो लोड़ अज दे समय दे विच अज जिहड़ी लड़ाई आ अज दिमाग नाल लड़न वाली लड़ाई आ सो इस समय दे विच सानू सारी कौम नू एकजुट होण दी लोड़ आ क्योंकि साडी जिहड़ी केंद्र दे नाल लंबे समय तो लड़ाई चल रही आ ते आउण वाले समय दे विच भी ये मंगां दे लई साडा संघर्ष चलदा रहना सो उहदे लई सानू सारिआं नू जे एकजुट हो के असीं ये लड़ाई लड़ांगे तां इह साडे जिहड़े मसले हल हो सकदे आ हुण भी जो किसानां वल्लों अंदोलन लीकिआ गिआ उहदी भी क्योंकि मैं किसान होण दे नाते उह समय भी ते अज भी क्योंकि किसानी साडे लई पहलां वार राजनीति बाद दे विच आ अज सानू लोड़ की आ अज लोड़ आ सानू कि पिछले समय दे विच उह लीडर जिन्हां ने त्याग दी भावना दे नाल पंथ लई पंजाब लई काम किया उन्हां दे जीवन तो सेध लैके आने वाले समय दे विच कुर्सी नू छड्ड के जिहड़ी लीडरशिप त्याग दी भावना दे नाल पंजाब दे भले दे लई कौम दे भले दे लई किसानी दे भले लई जो काम करना चाहुंदियां उन्हां नू अगे लैके आउण दी लोड़ आ सो इस लई मैं ज्यादा विस्तार विच ना जांदा होया फिर भाई दीप सिद्धू नू याद करदिआं श्रद्धा ते सत्कार भेट करदा हाँ वड्डी गिणती दे विच तुसीं पंजाब दे कोने कोने चों संगत पहुंची आ सो इस इलाके का एक निमाणा सेवादार होने के नाते मैं आई हुई सारी संगत का इत्थे पहुंचण ते स्वागत भी करदा हां तुहाडा धन्नवाद भी करदा हाँ इन्हीं बेनतियां करदा खेमा दा जाचक हाँ वाहेगुरू जी का खालसा वाहेगुरू जी की फतह।